बड़ी सिरा लग रही है गड्डी। ओ वाजी बाप। चलो जी आज तो बड़ी घंट फीलिंग होगी। ये है जी स्कूटरी वाले भी गल्ला करते जाते हैं की कहते के परमेश्वर मैं आज सिंगर नहीं ओदी गड्डी ये तो सानू कितने खड़ने नहीं दे रही गड्डी। जिथे भी खड़ी ना उ आले दुआले जो फोटो खिंचने गड्डी सारे आह कंट्रोल वगैरह शीशा शूशा के सारे इतने दे रखे ने। एसी के भी कंट्रोल लैदे लैदे इधरले का टैंपरेचर लैदा सैट हो जाता उधरले का लैदा तो आ सारे कंट्रोल इतने आने का रीजन भी आही है कि अपना की कहें एक तो ना बई क्योंकि सारी ओपन हो जाए टाकिया वगैरह खुल जाए होंगे ने छत छुत वगैरह दो मिनट लिए आ जमा है ना खाली थान से रुके थे गड्डिया लगन लग गई उ चलिए फिर अगे ही पहुंच गए लोकेशन ते चल रहा सामने दूर शूट नेड़े जाके दिखा नहीं सकता दूरों दूरों देख लो पहला तो बेल्ट लाओ स्रोत्या ने कहना बेल्ट नहीं लाते परम खेपर जी पम्मे दे जिहड़े चैनल ते दर्शक ने सारयां स्रोतियां नूं साडी सत श्री अकाल जी। पटियाले दीआं सड़कां ते सवेरे सवेरे दोजी फिर रहे ने पम्मे आ 7 मिंट हो गए इहनूं मतलब पहलां दे 7 मिंट दा ही दिखा रहा है इधरों परसेंटेज वध रही है नाल नाल देख लो साडा कम चल रहा नाल नाल कुछ नहीं पता इहदा टावर नूं फड़िया होया जी लैपटॉप ना इहदा कोई बाला ओके करना उहदा मतलब देखिए वध रही है अगे किन्ने परसेंट हो गया 1% वध गया पिछले सर्दियां दी गल जांदे होए हुण गल्लां च गल याद आई उह तां पूरी रात दा टाइम सी ना 12 पूरा बजे रहे जिहड़े परम खेपड दे तुसीं ब्लॉग देखदे हो इह बंदा बहुत डरपोक है इह नेरे तों बहुत डरदा है जे चूहा घरे खड़का कर दवे गड्डी जाके मेरे कोल आ जांदा कहिंदा यार साडे घरे तां खड़का जिहा हो ही जांदा सी कहिंदा मैं तेरे कोल आ रिहा कहानी है इक दिन ना मैं जमा घरे कल्ला धुंद बाली पै रही मम्मी हो रही सारे घर के पिंड से खड़के खुड़के हुई है ना मैं साई घर खुला छड़ के मैं फोन मार जागदा पम्मे के रसोई च चूहा सी जिहड़ा खड़का कर रहा सी चूहा नहीं सीगा साडे नाल वाले घर दे उदो द्वार च आवाज बूज आई जांदी सी कोई एदां दा वी सीन सीगा पता नहीं की सीगा हां पुठे पैर वाली भूत रह गई साडे घरे ਜਦੋਂ ਕੋਈ ਨਹੀਂ ਹੁੰਦਾ ਨਿਕਲੇ ਆਉਂਦੀ ਹੈ ਫਿਰ ਇਹ ਘਰ ਖੁੱਲਾ ਛੱਡ ਕੇ ਸਿੱਧਾ ਇਹਦੇ ਕੋਲ ਆ ਗਿਆ ਤੇ ਮੰਮੀ ਨੇ ਉਹਨਾਂ ਸਾਰਿਆਂ ਨੂੰ ਘਰੇ ਫੋਨ ਮਾਰਤਾ ਵੀ ਆ ਜਾਓ ਤੁਸੀਂ ਉਹ ਵੀ ਮਸੋਂ ਵਿਚਾਰੇ ਪਿੰਡੋਂ ਆਏ ਪਟਿਆਲੇ ਮਤਲਬ ਮੁੱਕਰੀ ਗੱਲਾਂ ਜੋ ਗੱਲ ਹੁਣ ਯਾਦ ਆਈ ਮੁੱਕਰੀ ਗੱਲ ਇਹ ਹੈ ਜੀ ਪੰਮਾ ਜੀ ਨੇਰੇ ਤੋਂ ਬਹੁਤ ਡਰਦੇ ਨੇ ਭੂਤ ਪ੍ਰੇਤਾਂ 'ਚ ਵਿਸ਼ਵਾਸ ਰੱਖਦੇ ਨੇ ਇਹਨਾਂ ਨੂੰ ਤਰਕਸ਼ੀਲ ਉਹ ਦੇਖਣੇ ਚਾਹੀਦੇ ਨੇ ਰਸਾਲੇ ਪੜ੍ਹਨੇ ਚਾਹੀਦੇ ਨੇ ਭੂਤ ਪ੍ਰੇਤ ਤੋਂ ਨਹੀਂ ਡਰਦਾ ਮੁੱਛ ਨੂੰ ਮਟਾ ਦੇ ਕੇ ਇਹੀ ਗੱਲ ਰਾਤ ਨੂੰ ਕਰੀ ਮੇਰੇ ਨਾਲ 10-11 ਵਜੇ ਨੂੰ बाहर आके अखा च लाइट इन्नी ज्यादा चुभ रही है ना साडी होई है बई मॉर्निंग हुण ऑलरेडी किसी नूं टाइम दिता होया सीगा ध्यान च निकल गया सीगा हुण ही जस्ट उठा दी उह कॉल आ रही थी हुण मैं फटाफट जाया वा मैनूं हमेशा बड़ा रहिंदा दिमाग च ना बई जे आपां किसी नूं
ਕੋਈ ਕਮਿਟਮੈਂਟ ਕਰਤੀ ਕੋਈ ਟਾਈਮ ਦੇਤਾ ਤਾਂ ਉਹਦੇ ਟਾਈਮ ਸਿਰ ਪਹੁੰਚ ਜਾਈਏ ਤੇ ਫਿਰ ਹੁਣ ਜਾ ਕੇ ਆ ਕੇ ਮੈਂ ਫਿਰ ਕਰਦੇ ਆ ਇੰਨਾ ਖੱਜਲ ਹੋ ਗਏ ਆਪਣੀ ਨੀਂਦ ਨੂੰ ਸੈਕਰੀਫਾਈਸ ਕਰਕੇ ਮੈਂ ਗਿਆ ਵੀ ਪਿਛਲੇ ਕਿੰਨੇ ਮਹੀਨਿਆਂ ਤੋਂ ਮੈਂ ਆਪਣੀ ਕੈਬ ਬਣਨੀ ਦਿੱਤੀ ਹੋਈ ਹੈ 6 ਮਹੀਨੇ ਹੋ ਚੁੱਕੇ ਨੇ ਉਹਦਾ ਕੰਮ ਚੱਲਦੇ ਨੂੰ ਬੰਦਾ ਖਤਮ ਕਰਨ 'ਚ ਹੀ ਨਹੀਂ ਆ ਰਿਹਾ ਉਹਨੂੰ ਐਂ ਵੀ ਹੁਣ ਉਹਦਾ ਕੰਮ ਨਿਬੜੇ ਅਤੇ ਉਹਨੂੰ ਫਟਾਫਟ ਆਪਾਂ ਲਾਂਚ ਕਰੀਏ ਹੁਣ ਵੈਸੇ ਜਮੇ ਹੀ ਲਾਸਟ ਪ੍ਰੋਸੈਸ 'ਤੇ ਆਉਂਦਾ ਕੰਮ ਹੁਣ ਵੱਧ ਤੋਂ ਵੱਧ ਇੱਕ ਮਹੀਨਾ ਉਹਨੂੰ ਲੱਗਣਾ ਕੰਪਲੀਟ ਹੋਣ ਨੂੰ ਮੈਨੂੰ ਐਂ ਆ ਵੀ ਮੈਂ ਫਟਾਫਟ ਤੁਹਾਡੇ ਨਾਲ ਉਹ ਚੀਜ਼ ਸ਼ੇਅਰ ਕਰਾਂ ਜਿੱਥੇ ਮੈਂ ਇੰਨੇ ਟਾਈਮ ਤੋਂ ਲੱਗਿਆ ਹੋਇਆ ਕਿਉਂਕਿ ਤੁਹਾਡੇ ਸਾਰਿਆਂ ਦੇ ਕੰਮ ਵਾਲੀ ਚੀਜ਼ ਆ ਕੰਮ ਆਉਣ ਵਾਲੀ ਚੀਜ਼ ਆ ਉਹ 'ਤੇ ਹੁਣ ਮੇਰਾ ਕਿੰਨਾ ਕਿੰਨਾ ਟਾਈਮ ਉੱਧਰ ਨੂੰ ਇਨਵੈਸਟ ਹੋ ਰਿਹਾ ਤਾਂ ਕਰਕੇ ਵੀਡੀਓਜ਼ ਵੀ ਘੱਟ ਮੈਂ ਅਪਲੋਡ ਕਰ ਪਾ ਰਿਹਾ ਫਟਾਫਟ ਨਿਬੜੇ ਕੰਮ ਅਤੇ ਤੁਹਾਡੇ ਸਾਹਮਣੇ ਉਹ ਚੀਜ਼ ਆ ਜਾਵੇ ਫਟਾਫਟ ਮਤਲਬ ਮੇਰਾ ਉਹ ਡ੍ਰੀਮ ਪ੍ਰੋਜੈਕਟ ਹੈ ਜਿਹੜੀ ਉਹ ਐਪ ਹੈ ਆਉਣ ਵਾਲੇ ਦਿਨਾਂ 'ਚ ਹੁਣ ਜਲਦੀ ਉਹ ਅਤੇ ਤੁਹਾਡੇ ਨਾਲ ਸ਼ੇਅਰ ਕਰਦਾ ਹੈ ਕੀ ਆ ਉਹ ਪਹਿਲਾਂ ਵਾਲਾ ਕਲਿੱਪ ਤਾਂ ਸ਼ੂਟ ਹੋ ਰਿਹਾ ਸੀਗਾ ਹਾਲੇ ਆ ਆਈਫੋਨ 13 ਤੋਂ ਅਤੇ ਆਹ ਵਾਲਾ ਹੈਗਾ 14 ਤੋਂ ਤਾਂ ਦੇਖਿਓ ਕੋਈ ਫਰਕ ਲੱਗਦਾ ਕੁਆਲਿਟੀ ਦਾ ਪਰ ਹੁਣ ਲਾਈਟ ਵੀ ਡਾਊਨ ਹੋ ਗਈ ਉਹ 'ਚ ਗ੍ਰੇਨ ਵਾਲੇ ਆ ਰਹੇ ਸੀ ਕਲਿੱਪ 'ਚ ਮੈਨੂੰ ਲੱਗਦਾ ਇਹ 'ਚ ਫਰਕ ਹੋਊਗਾ ਅਤੇ ਮੈਂ ਕਿਹਾ ਚੱਲ ਕੁਆਲਿਟੀ ਚੈੱਕ ਕਰ ਲੈਂਦੇ ਹਾਂ ਅਗਲਾ ਕਲਿੱਪੇ ਤੋਂ ਲੈ ਕੇ ਦੇਖਦੇ ਹੁਣ ਚੈੱਕ ਕਰਦੇ ਹਾਂ ਦੱਸਿਓ ਦੋਨਾਂ 'ਚੋਂ ਕਿਹੜਾ ਬੈਟਰ ਫਰਕ ਤਾਂ ਹੈ ਬਾਈ 13 ਦਾ ਹੁਣੇ ਚੈੱਕ ਕੀਤਾ ਅਤੇ ਆ ਅੱਜ ਇੱਕ ਪ੍ਰੋਡਕਟ ਆਇਆ ਸੀ ਮੰਗਵਾਇਆ ਸੀਗਾ ਮਾਈਕ ਇਹ ਵੀ ਹੁਣ ਮੈਂ ਕਿਹਾ ਨਾਲ ਹੁੰਦੇ ਚੈੱਕ ਕਰਕੇ ਦੇਖੀਏ ਹੈਗਾ ਮਾਈਕ ਆਈਫੋਨ ਨਾਲ ਕਨੈਕਟ ਹੋਣ ਲਈ ਅਤੇ ਇਹਦੀ ਵੀ ਕੁਆਲਿਟੀ ਹੁਣੇ ਚੈੱਕ ਹੋ ਜਾਏਗੀ ਇਹਦਾ ਕਾਰਡ ਉਹ ਸਹੀ ਹੈ ਇੱਕ ਚੀਜ਼ ਇਕੱਠੀ ਚਾਰਜ ਹੋ ਜਾਏਗਾ ਮੈਨੂੰ ਲੱਗਦਾ ਦੋ ਮਾਈਕ ਨੇ ਇੱਕ ਫੋਨ ਨਾਲ ਲੱਗੂਗਾ ਵਾਇਰਲੈਸ ਕਨੈਕਸ਼ਨ ਬਣਾਉਣ ਲਈ ਨਾਲ ਇਸਕੇ ਮਿਲਾ ਹੈ ਇਹ ਅਲੱਗ ਅਲੱਗ ਫੋਨਾਂ ਨਾਲ ਲਾਉਣ ਲਈ ਚਲੋ ਜੀ ਹੁਣ ਹੈਗਾ ਆਡੀਓ ਆਪਣਾ ਆ ਮਾਈਕ ਤੋਂ ਹੈਲੋ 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 ਫੋਨ ਦੂਰ ਰੱਖ ਕੇ ਦੇਖਦੇ ਹਾਂ ਫਿਰ ਪਤਾ ਲੱਗੂਗਾ ਕਿੱਥੇ ਟਕਾਈਏ ਫੋਨ ਯਾਰ ਪੋਡਕਾਸਟ ਸ਼ੁਰੂ ਕਰਨੇ ਨੇ ਉਹਨਾਂ ਚੱਕਰਾਂ 'ਚ ਮਾਈਕ ਅਤੇ ਮਾਈਕ ਇੰਨਾ ਚੀਜ਼ਾਂ ਆਈ ਜਾ ਰਹੀਆਂ ਨੇ ਪਰ ਮੇਨ ਜਿਹੜਾ ਕਰਨੇ ਵਾਲਾ ਕੰਮ ਹੈ ਇੱਥੋਂ ਆ ਜਾ ਰਹੀ ਹੈ ਸਹੀ ਆ ਰਹੀ ਹੈ ਲੁੱਕੇ ਵਾਲਾ ਬੋਲ ਕੇ ਦੇਖਾਂ ਮਾਈਕ ਤੇ ਮਾਈਕ ਪਤਾ ਨਹੀਂ ਇੰਨੇ ਮਾਈਕ ਇਕੱਠੇ ਕਰ ਲਏ ਹੋਣਗੇ ਪਰ ਹਾਲੇ ਤੱਕ ਮੈਂ ਪੋਡਕਾਸਟ ਨਹੀਂ ਸ਼ੁਰੂ ਕੀਤੇ ਪੋਡਕਾਸਟਾਂ ਦਾ ਟ੍ਰੈਂਡ ਜਾਣ ਵਾਲਾ ਹੋ ਗਿਆ ਪੋਡਕਾਸਟ ਦਾ ਟ੍ਰੈਂਡ ਉਦੋਂ ਸ਼ੁਰੂ ਵੀ ਨਹੀਂ ਹੋਇਆ ਸੀ ਜਦੋਂ ਦਾ ਪਲੈਨਿੰਗ ਚੱਲੀ ਜਾਂਦੀ ਉਦੋਂ ਕੋਈ ਬਣਾਉਂਦਾ ਵੀ ਨਹੀਂ ਹੁੰਦਾ ਸੀ ਪੋਡਕਾਸਟ ਇੰਨੇ ਸਟਾਰਟਿੰਗ ਤੋਂ ਸਾਰੀਆਂ ਚੀਜ਼ਾਂ ਦਾ ਸੈਟਅਪ ਪਿੰਡ ਫਾਰਮ ਹਾਊਸ ਬਣਾਇਆ ਸੀ ਉਹ ਵੀ ਉਹੀ ਰੀਜ਼ਨ ਕਰਕੇ ਬਣਾਇਆ ਸੀਗਾ ਵੀ ਉੱਥੇ ਸੈਟਅਪ ਕੀਤਾ ਸੀ ਸਾਰਾ ਵੀ ਉੱਥੇ ਬਹਿ ਕੇ ਆਰਾਮ ਨਾਲ ਗੈਸਟ ਬੁਲਾ ਕੇ ਪੋਡਕਾਸਟ ਕਰਿਆ ਕਰਾਂਗੇ ਅਤੇ ਉਹਨੂੰ ਵੀ ਬਣਾਏ ਨੂੰ ਇੰਨਾ ਚਿਰ ਹੋ ਗਿਆ ਅਤੇ ਹੁਣ ਚਲੋ ਹੁਣ ਤਾਂ ਟ੍ਰੈਂਡਿੰਗ ਹੈ ਪੋਡਕਾਸਟ ਇੰਨੇ ਮਾਈਕਾਂ ਦਾ ਫਾਇਦਾ ਕੀ ਜੇ ਆਪਾਂ ਸ਼ੁਰੂ ਹੀ ਨਹੀਂ ਕਰਨੇ ਉਹੀ ਰੀਜ਼ਨ ਕਰਕੇ ਸੈਟਅਪ ਹੋਈ ਜਾ ਰਿਹਾ ਮੇਰੇ ਮਨ 'ਚ ਪਤਾ ਨਹੀਂ ਕੀ ਆ ਪਤਾ ਨਹੀਂ ਮੈਂ ਕਿਹੜੇ ਨੈਕਸਟ ਲੈਵਲ ਪੋਡਕਾਸਟ ਬਣਾਉਣੇ ਇੰਨਾ ਸੋਹਣਾ ਸੈਟਅਪ ਕਰਕੇ ਬਣਾਉਣੇ ਨੇ ਤਾਂ ਉਹਦੇ ਚੱਕਰ 'ਚ ਇੰਨਾ ਡਿਲੇ ਕਰਦੇ ਕਰਦੇ ਮੈਂ ਦੇਖਿਆ ਨਾ ਜਿੱਥੋਂ ਵੀ ਸ਼ੁਰੂ ਕਰਨਾ ਕੁਛ ਵੀ ਕਰਨਾ ਫਟਾਫਟ ਸ਼ੁਰੂ ਕਰ ਦਿਉ ਜਿੰਨੇ ਕੁ ਤੁਹਾਡੇ ਕੋਲ ਸੋਰਸਿਸ ਹੈਗੇ ਨੇ ਜੇ ਤੁਸੀਂ ਐਂ ਸੋਚਣ ਲੱਗ ਗਏ ਵੀ ਮੈਂ ਜਮਾਂ ਹੀ ਐਨ ਬੈਸਟ ਸਾਰੇ ਸੋਰਸਿਸ ਐਨ ਆਪਣੇ ਇਕੱਠੇ ਕਰਕੇ ਫਿਰ ਹੀ ਸ਼ੁਰੂ ਕਰੂੰਗਾ ਕਦੇ ਨਹੀਂ ਸ਼ੁਰੂ ਹੁੰਦਾ ਵਾਲੀ ਗੱਲ ਤੋਂ ਮੇਰੇ ਤੋਂ ਸਿੱਖਿਆ ਲੈ ਸਕਦੇ ਹੋ ਤੁਸੀਂ ਨਹੀਂ ਤਾਂ ਕਰ ਦਿਓ ਬਸ ਸ਼ੁਰੂ ਸਾਰੀਆਂ ਮੇਰੇ ਕੋਲ ਮਾਈਕ ਤਾਂ ਪਰ ਕਿਹੜੇ ਜ਼ਮਾਨਿਆਂ ਦੇ ਪਹਿਲਾਂ ਵੀ ਪਏ ਨੇ ਪ੍ਰੋਪਰ ਪੋਡਕਾਸਟ ਟਾਈਪ ਵਾਲੇ ਮਾਈਕਸ ਅਤੇ ਨਾਲ ਹੀ ਹੁੰਦੇ ਹੋਏ ਫਿਰ ਮੈਨੂੰ ਐਂ ਹੋ ਗਿਆ ਜੇ ਆਪਾਂ ਬਾਹਰ ਕਰਦੇ ਨਾਲ ਵਾਇਰਲੈਸ ਮਾਈਕ ਵੀ ਚਾਹੀਦੇ ਨੇ ਉਹ ਵੀ ਚਾਹੀਦਾ ਪ੍ਰੋਪਰ ਫਿਰ 4-5 ਮਾਈਕ ਕਨੈਕਟ ਕਰਨ ਲਈ ਇੱਕ ਸੈਟਅਪ ਆਉਂਦਾ ਉਹ ਵੀ ਇੱਕ ਕਾਫੀ ਮਹਿੰਗਾ ਫਿਰ ਹੁਣ ਉਹ 'ਤੇ ਗੱਲ ਅੜੀ ਹੋਈ ਸੀਗੀ ਐਂਡ 'ਚ ਆ ਕੇ ਉਹ ਬਾਹਰੋਂ ਮੰਗਾਇਆ ਹੋਇਆ ਹਾਲੇ ਤੱਕ ਡਿਲੀਵਰ ਨਹੀਂ ਹੋਇਆ ਜਿਹਦੇ ਇਕੱਠੇ ਹੀ ਖਾਸੇ ਮਾਈਕ ਲੱਗ ਜਾਂਦੇ ਅਤੇ ਆਲੇ ਦੁਆਲੇ ਉਹ 'ਚ ਸਾਰਾ ਕੁਛ ਰਿਕਾਰਡਿੰਗ ਹੁੰਦੀ ਰਹਿੰਦੀ ਹੈ ਜਦਕਿ ਸ਼ੁਰੂ ਆਪਾਂ ਕਿਤੋਂ ਵੀ ਕਰ ਸਕਦੇ ਹਾਂ ਐਂ ਨੋਰਮਲ ਫੋਨ ਦੇ ਮਾਈਕ ਨੂੰ ਵੀ ਐਜ਼ ਅ ਮਾਈਕ ਯੂਜ਼ ਕਰਕੇ ਵੀ ਪੋਡਕਾਸਟ ਸਟਾਰਟ ਕਰ ਸਕਦੇ ਇਹ ਮੈਂ ਆਪਣੇ ਆਪ ਨੂੰ ਇਹ ਗੱਲਾਂ ਸੁਣਾ ਰਿਹਾ ਵੀ ਤੂੰ ਕਰਦੇ ਕਾਹਨੂੰ ਵੀ ਹੋਰ ਚੱਕਰਾਂ 'ਚ ਪਿਆ ਹੋਇਆ ਅਤੇ ਚਲੋ ਦੇਖਦੇ ਹਾਂ ਹੁਣ ਮੇਰੇ ਪੋਡਕਾਸਟ ਹੋਣ ਨੂੰ ਹੋਰ ਕਿੰਨਾ ਕੁ ਟਾਈਮ ਲੱਗੂਗਾ ਪਤਾ ਨਹੀਂ ਪਰ ਕੋਸ਼ਿਸ਼ ਪੂਰੀ ਹੈ ਅਤੇ ਨਾਲੇ ਹੁਣ ਆਪਾਂ ਚੈੱਕ ਕਰਦੇ ਹਾਂ ਮਾਈਕ ਰਿਕਾਰਡ ਹੋ ਵੀ ਰਿਹਾ ਸੀਗਾ ਕਿ ਨਹੀਂ ਯਾਰ ਬੜੀ ਸਹੀ ਕੁਆਲਿਟੀ ਹੈ ਮੈਂ ਹੁਣੇ ਕਲਿੱਪ ਚੈੱਕ ਕੀਤਾ ਉਈ ਚੱਕਰਾਂ 'ਚ ਬੰਦਾ ਪਿਆ ਰਹਿੰਦਾ ਇਹ ਪਤਾ ਸਭ ਬੜੇ ਸਸਤਾ ਆਇਆ ਸੈੱਟ ਦੋ ਮਾਈਕਾਂ ਦਾ ਇਹ ਵਾਇਰਲੈਸ ਉਹ ਵੀ ਮੇਰੇ ਕੋਲ ਮਾਈਕ ਮਹਿੰਗੇ ਤੋਂ ਮਹਿੰਗੇ ਬਹੁਤ ਮਹਿੰਗੇ ਮਹਿੰਗੇ ਮਾਈਕ ਵੀ ਪਏ ਨੇ ਮੇਰੇ ਕੋਲ ਅਤੇ ਇਹ ਹੈਗਾ 2500 ਰੁਪਏ ਦਾ ਅਤੇ ਇਹਦੀ ਥਾਂ 'ਤੇ ਮੈਂ ਵਾਇਰਲੈਸ ਇੱਕ ਰੋਡ ਦਾ ਹੁੰਦਾ ਮੰਗਾਉਣ ਦੀ ਸੋਚਦਾ ਸੀ ਉਹ ਹੈਗਾ 25,000 ਕੁਛ ਪਲੱਸ 25,000 ਪਲੱਸ ਦਾ ਅਤੇ ਇੰਨੇ ਕੁ ਕੁਛ ਉਹਦੀ ਰੇਂਜ ਆ ਸੇਮ ਹੀ ਕੰਮ ਉਹ ਕੰਮ ਇਹ ਸਾਰ ਰਿਹਾ ਤਾਂ ਵਧੀਆ ਇਨਵੈਸਟਮੈਂਟ ਆ ਦੇਖ ਲਓ ਬਾਈ ਆਹ ਵਾਲਾ ਮਾਈਕ ਹੈ ਜਿਹੜਾ ਮੰਗਾਇਆ ਵਧੀਆ ਘੈਂਟ ਚੀਜ਼ ਆ ਲੈ ਸਕਦੇ ਹੋ ਤੁਸੀਂ ਅਤੇ ਚਲੋ ਫਿਰ ਕਰਦੇ ਹੁਣ ਬਾਏ ਬਾਏ।